जस पंजाबी देख रहे सारे दर्शकों का जी आया नू, मैं हाँ तुहाडे नाल हरकीरत सिंह आलूवालिया लैके हाजिर हाँ जी। तुहाडा हरमन प्यारा शो अज का मुद्दा यूके ते यूरोप दे विच वसदे सारे व्यूअर्स नू मेरी तरफ प्यार भरी सत श्री अकाल। दोस्तों हाजिर हाँ तुहाडी खिदमत दे विच और करांगे अज भी असी विचार वटांदरा नवे मुद्दियां दे नाल, नवे इशूज़ और वो इशूज़ जो कि नैशनल अते इंटरनैशनल प्लेटफॉर्म दे उत्ते गंभीर विषय बने हुए हैं। जेकर इन विषयों की गल करिए कोशिश होंगी है साड़ी कि इस मुतलक तुहाडे सामने असी फैक्ट्स रखिए, फिगर्स रखिए, ताकि तुसी अपने सजेशंस, तुसी अपने फीडबैक और तुसी इस मुतलक कंकलूजन कर सको। और जिहड़े व्यूअर्स सानू कॉल करते हैं जस ब्रॉडकास्टिंग की टीम और जस ब्रॉडकास्टिंग, उन्हों का धन्यवाद करता है क्योंकि तुहाडे कॉल्स के सदका एक इंटरनेशनल प्लेटफॉर्म के उत्ते विशा जिहड़ा है वो डायलॉग बन जाता है। डायलॉग बनने तो बाद कितने ना कितने उन्होंने पैरोकारां दे कन्नां तक पहुँचता है और कितने ना कितने वो जिहड़े मसले हैं वो वाकई ही गंभीर हो जाते हैं कि जब पता चलता है कि विदेशों के वसदे साडे भरा और साडी भैणां इस मुतलक सोच रही हैं, इस मुतलक अपने फीडबैक दे रही हैं या दे रहे हैं, तो वह कितने ना कितने अहुदेदारां दे लई, उन्हां पैरोकारां दे लई यह मसला बन जाता है कि वाकई ही मैनू कुछ करना चाहिए इस मुतलक। मैं जिहड़े जिहड़े मुद्दे तुहाडे सामने लैके आया अज उन्हां उन्हां मुद्दियां दे उत्ते तुसीं अपने फीडबैक्स दिते। फीडबैक देने तों बाद उह जिहड़े साडे एनालिसिस हुंदी सीगी, तुहाडी एनालिसिस हुंदी सीगी, उह एक्सपोज भी हुई आ और भी मैं तुहाडे सामने लैके आया। तो मैं सारे व्यूअर्स का और उन्हां सारे दर्शकों का धन्यवाद करना चाहना दिल तों कि जो साडे इस प्रोग्राम नूं इन्ना प्यार देंदे ने, इन्ना सत्कार करदे ने और अपने वैल्यूएबल फीडबैक सानूं भेजदे ने। और जिहड़े व्यूअर्स सानूं मेल लिखते हैं असीं उन्हां नूं भी रिप्लाई करते हैं और कई मेल्स मैं वेखियां हैं जिन्हां विच लिखिया हुंदा कि सानूं टाइम नहीं मिल पाया बोलण दा, अपने सुझाव रखण दा। तो मैं उन्हां सारे कॉलर्स नूं सब तो पहलां तो अपोलोजाइज़ करदा जी क्योंकि साडा कोई भी अजिही गल नहीं होंदी या फिर इन असी क्योंकि बहुत सारी हैवी कॉल्स होंदी हैं तो असी जानबुझ के नहीं करते या फिर फोन किसी तरह नहीं करते। हाँ अगर जे कोई आउट ऑफ टॉपिक गल कर रहा है और वो इस मुद्दे तो रिलेटेड नहीं हैगी गल तो आप जरूर डिसकनैक्ट कर देने फोन। और जेकर वो व्यूअर्स नूं बुरा लगता कि साडा फोन डिसकनैक्ट हो गया तो मैं कोशिश हमेशा करदा, दरख्वास्त तुहानूं करदा कि जिस टॉपिक के उत्ते असी गल कर रहे हैं असी उस टॉपिक के उत्ते गल करिए, किसी के उत्ते निजी अटैक ना करिए, अब्यूज ना करिए। जेकर तुहाडे अंदर गुस्सा आ रहा है तो तुसीं उह गुस्से नूं रख सकते हो लेकिन वह फोन के उत्ते लोगों के सामने पब्लिक डोमेन के उत्ते असीं नहीं रख सकते, सानूं हर किसी का ख्याल रखना पैंदा। हाँ जेकर तुहाडी कॉल्स नहीं लई जांदियां तां तुसीं जरूर मैनूं मेल करके लिखो कि मैं कई बार कॉल कीती लेकिन अज तक ऑन एयर मेरी गल तुसीं नहीं सुनी है और ना तुसीं मेरी कॉल चक्की है, तां तुसीं मैनूं लिख सकते हो जेकर तुहाडे कोल पेन पेपर हैगा, नहीं तां अपने फोन दे विच नोट कर लो मेरी ईमेल आईडी और लिख लो harkirat@justbroadcasting.com info@justbroadcasting.com दे उत्ते। कई दर्शक सानू फोन करके अपनी गल्लां जिहड़े ने अपने अपनी विचारधारा दे नाल सुनाउंदे हन तां असीं उहनां दा भी स्वागत करदे हां, लेकिन कोशिश यही रख्या करो कि जिहड़ा मुद्दा हैगा उस मुतलक तुसीं अपने विचार सांझे करिया करो ताकि जिस उत्ते असीं गल कर रहे हां उत्तों साडा जिहड़ा माइंड आ उह डिवाइड ना होए ते आपां जिस बारे गल कर रहे हां और दर्शक जिहड़े सानू सुन रहे ने उह वी उसी बारे सुनन और उसी बारे अपने विचार साडे नाल प्रकट करन। कोशिश होंदी है कि असीं उन्हां मुद्दियां नूं तुहाडे सामने लैके आने हैं जो कि धार्मिक होंदे हन, समाजक होंदे हन, निजी जिंदगी दे नाल वो कितने ना कितने विषय बने हुए हैं। हुण अज दा मुद्दा जिहड़ा मैं तुहाडे सामने रखिया, कल असीं कीता सीगा जिस बारे तुसीं अपने विचार प्रकट कीते रेफरेंडम बारे, कोशिश रहिंदी है कि वह कोई भी मुद्दा है जिहड़ा इस प्रोग्राम दे विच जरूर आवे और तुहाडे सामने जरूर आवे और तुसी उस मुतलक अपने विचार साडे नाल जरूर सांझे करो। मैं धन्यवाद करदा सारे दर्शकों का जिन्होंने सानू पिछले कई लंबे समय तो सानू कॉल करके अपने अपने सजेशंस और फीडबैक दिते जो कि तुसी बदस्तूर देंदे हुए आ रहे हो और मैं तुहाडे सेंटीमेंट्स की, तुहाडे भावनावां की बहुत कदर करदा, बहुत ज़्यादा कदर करदा और कोशिश रहिंदी है कि असी कोई अजिही गल ना करिए जिस तों तुहाडी भावनावां नूं ठेस पहुँचे और तुहाडे सेंटीमेंट्स हर्ट होण। साडी टीम दी वी और साडी इही कोशिश रहिंदी है। तो हुण अज मैं जिस मुद्दे दे उत्ते गल करन जा रहा अज मैं तुहानूं एक तस्वीर साफ कर देना चाहना इस मुद्दे दे विच।
ਤੁਸੀਂ ਮੈਨੂੰ ਆਪਣੇ ਸੁਜੈਸ਼ਨਸ ਆਪਣੇ ਸੁਝਾਅ ਦੇਣੇ ਹਨ, ਕਿਉਂਕਿ ਮੈਨੂੰ ਲੱਗਦਾ ਹੈ ਕਿ ਕਈ ਔਰਗਨਾਈਜੇਸ਼ਨਸ ਹਨ, ਮੈਂ ਹਮੇਸ਼ਾ ਮੁੱਦੇ ਦੇ ਵਿੱਚ ਤੁਹਾਨੂੰ ਨੌਕ ਨੌਕ ਕਰਦਾ, ਤੁਹਾਨੂੰ ਇਤਲਾਹ ਕਰਦਾ ਕਿ ਇਹਨਾਂ ਔਰਗਨਾਈਜੇਸ਼ਨਸ ਤੋਂ ਬਚੋ। ਔਰ ਅੱਜ ਉਹ ਔਰਗਨਾਈਜੇਸ਼ਨਸ ਵਾਕਈ ਹੀ ਤੁਹਾਨੂੰ ਲੱਗੇਗਾ ਕਿ ਹਾਂ ਇਹ ਤਾਂ ਕੁਛ ਅਜਿਹੀ ਗੱਲ ਹੈ ਜੋ ਸਾਡੇ ਜ਼ਿਹਨ ਦੇ ਵਿੱਚ ਪਾਈ ਜਾ ਰਹੀ ਹੈ, ਸਾਈਕੋਲੋਜੀਕਲੀ ਸਾਡੇ ਦਿਮਾਗ ਦੇ ਵਿੱਚ ਸਾਡੇ ਜ਼ਿਹਨ ਦੇ ਵਿੱਚ ਫਿੱਟ ਕੀਤੀ ਜਾ ਰਹੀ ਹੈ। ਔਰ ਫਿੱਟ ਕਰਨ ਤੋਂ ਬਾਅਦ ਤੁਹਾਡੇ ਇਮੋਸ਼ਨਸ ਨਾਲ ਖੇਡ ਕੇ, ਤੁਹਾਡੇ ਸੈਂਟੀਮੈਂਟਸ ਨਾਲ ਖੇਡ ਕੇ, ਤੁਹਾਡੇ ਤੋਂ ਹੀ ਫਾਇਦਾ ਚੱਕ ਕੇ ਆਪਣੀ ਜੇਬਾਂ ਗਰਮ ਕੀਤੀਆਂ ਜਾ ਰਹੀਆਂ। ਤੁਸੀਂ ਆਪਣੇ ਆਪ ਲਾਓਗੇ ਜਦ ਅਸੀਂ ਅੱਜ ਇਹਨਾਂ ਬਾਰੇ ਗੱਲ ਕਰਾਂਗੇ, ਤੁਸੀਂ ਆਪਣੇ ਆਪ ਜ਼ਿਹਨ ਦੇ ਵਿੱਚ ਰੱਖੋ ਕਿ ਹਾਂ ਵਾਕਈ ਇਹ ਪ੍ਰੋਬਲਮ ਤਾਂ ਇੱਥੇ ਹੈਗੀ ਔਰ ਸਾਨੂੰ ਕੁਛ ਹੋਰ ਦੱਸਿਆ ਜਾ ਰਿਹਾ। ਸੋਸ਼ਲ ਮੀਡੀਆ ਦਾ ਜ਼ਮਾਨਾ ਜਦ ਆਇਆ, ਸੋਸ਼ਲ ਮੀਡੀਆ ਦੇ ਉੱਤੇ ਕਈ ਸਾਰੀ ਵੀਡੀਓਜ਼ ਵਾਇਰਲ ਹੁੰਦੀਆਂ ਹਨ। ਵੀਡੀਓਜ਼ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਕਦੀ ਕਵਾਰ ਸਾਡੇ ਕਮਿਊਨਿਟੀ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਕਦੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤਸ਼ੱਦਦਾਂ ਅਸੀਂ ਵੇਖੀਆਂ, ਤਸੀਹੇ ਉਹਨਾਂ ਨੂੰ ਦਿੰਦੇ ਹੋਏ ਵੇਖਿਆ, ਮਾਰ ਕੁਟਾਈ ਜਿਹੜੀ ਦੇਖੀ ਆ। ਹੁਣ ਨੌਰਥ ਅਮੈਰੀਕਾ ਦੇ ਵਿੱਚ ਦੋ ਮਾਮਲੇ ਪਿਛਲੇ ਵੀਕ ਦੇ ਵਿੱਚ ਸਾਹਮਣੇ ਆ ਗਏ, ਜਿੱਥੇ ਬਜ਼ੁਰਗ ਜਿਹੜੇ ਸਾਡੇ ਸੀਗੇ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਅਤੇ ਲੇਕਿਨ ਇੱਕ ਪਾਸੇ ਜਿੱਥੇ ਕੁੱਟਿਆ ਜਾਂਦਾ ਤਾਂ ਉੱਥੇ ਲੋਅ ਵੀ ਜਿਹੜੇ ਨੇ ਹਿਸਾਬ ਨਾਲ ਬਣੇ ਹੋਏ ਨੇ ਕਿ ਇੱਥੇ ਦੀ ਪੁਲਿਸ ਦੀ ਕੋਸ਼ਿਸ਼ ਰਹਿੰਦੀ ਹੈ ਕਿ ਉਹਨੂੰ ਕਾਬੂ ਕਰ ਲੈਣ ਔਰ ਜਲਦ ਤੋਂ ਜਲਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਜੋ ਵੀ ਉਹਨਾਂ ਦੀ ਸਜ਼ਾ ਬਣਦੀ ਹੈ ਉਹ ਬਣਦੀ ਸਜ਼ਾ ਉਹਨਾਂ ਨੂੰ ਮਿਲ ਜਾਂਦੀ ਹੈ। ਅਤੇ ਇਹ ਕਈ ਸਾਰੀ ਤਮਾਮ ਗੱਲਾਂ ਔਰ ਤਮਾਮ ਵੀਡੀਓਜ਼ ਤੁਸੀਂ ਸਵੇਰੇ ਜਦ ਉੱਠਦੇ ਹੋ ਜਾਂ ਤੁਸੀਂ ਦੁਪਹਿਰ ਨੂੰ ਕੰਮ ਕਰ ਰਹੇ ਹੁੰਦੇ ਹੋ, ਸ਼ਾਮ ਨੂੰ ਸੌਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਜ਼ਰੂਰ ਸੋਸ਼ਲ ਮੀਡੀਆ ਦੇ ਉੱਤੇ ਜਾਂਦੇ ਹੋ ਔਰ ਤਮਾਮ ਕਿਸਮ ਦੀਆਂ ਵੀਡੀਓਜ਼ ਤੁਸੀਂ ਵੇਖਦੇ ਹੋ। ਅਗਰ ਮੈਂ ਸਿੱਖ ਭਾਈਚਾਰੇ ਦੀ ਗੱਲ ਕਰਾਂ, ਆਪਣੀ ਕੌਮ ਦੀ ਗੱਲ ਕਰਾਂ, ਤਾਂ ਕਈ ਵੀਡੀਓਜ਼ ਅਜਿਹੀ ਵਾਇਰਲ ਹੁੰਦੀਆਂ ਜਿਸ ਨੂੰ ਵੇਖ ਕੇ ਸਾਡੇ ਮਨ ਨੂੰ ਠੇਸ ਪਹੁੰਚਦੀਆਂ ਹਨ, ਦਿਲ ਨੂੰ ਧੱਕਾ ਲੱਗਦਾ ਕਿ ਯਾਰ ਇਹ ਕਿਉਂ ਹੋ ਗਿਆ। 1947 ਤੋਂ ਪਹਿਲੇ ਦਾ ਪੰਜਾਬ, 1947 ਤੋਂ ਬਾਅਦ ਦਾ ਪੰਜਾਬ, ਇੱਕ ਸਮਾਂ ਸੀਗਾ ਜਿੱਥੇ ਸੋਨੇ ਦੀ ਚਿੜੀ ਔਰ ਇੱਕ ਪੰਜਾਬ ਚਿੜੀਆਂ ਚਿੜੀ ਰਹਿ ਗਈ, ਸਿਰਫ ਸੋਨਾ ਨਜ਼ਰ ਨਹੀਂ ਆਉਂਦਾ। ਮੈਂ ਭਾਵ ਦੇਣਾ ਚਾਹੁੰਦਾ ਕਿ ਜ਼ਮੀਨ ਸੋਨਾ ਉਗਲਦੀ ਸੀਗੀ, ਲਹਿਜ਼ਾ ਜ਼ਬਾਨ ਕਲਚਰ ਸਾਡਾ ਸੋਨਾ ਉਗਲਦਾ ਸੀਗਾ। ਕੋਸ਼ਿਸ਼ ਰਹਿੰਦੀ ਸੀਗੀ ਜਿਹੜੇ ਹਾਕਮ ਹੁੰਦੇ ਸੀਗੇ 1947 ਤੋਂ ਪਹਿਲਾਂ ਕਿ ਪੰਜਾਬ ਦੇ ਭਵਿੱਖ ਨੂੰ ਸੁਨਹਿਰਾ ਕੀਤਾ ਜਾਏ। ਭਵਿੱਖ ਕੌਣ ਹੈਗਾ ਪੰਜਾਬ ਦਾ, ਜਾਂ ਫਿਰ ਤੁਹਾਡੇ ਮੁਲਕ ਦਾ ਭਵਿੱਖ ਕੌਣ ਹੈਗਾ, ਇਸ ਮੁਲਕ ਦਾ ਭਵਿੱਖ ਕੌਣ ਹੈਗਾ, ਫਿਊਚਰ ਕੌਣ ਹੈਗਾ। ਅਗਰ ਫਿਊਚਰ ਦੀ ਗੱਲ ਕਰਦੇ ਹਾਂ ਤਾਂ ਸਾਡੇ ਜ਼ਿਹਨ ਦੇ ਵਿੱਚ ਇੱਕੋ ਹੀ ਇੱਕ ਗੱਲ ਆਉਂਦੀ ਹੈ, ਜਵਾਨ ਜਵਾਨੀ ਅਤੇ ਨਵੀਂ ਪਨੀਰੀ। ਅੱਜ ਜਿਹੜੇ ਦਰਸ਼ਕ ਮੈਨੂੰ ਕਾਲ ਕਰਦੇ ਹਨ, ਮੈਨੂੰ ਪਤਾ ਹੈ ਕੋਈ ਮੇਰੇ ਫਾਦਰ ਦੀ ਏਜ ਦੇ ਹੋਣਗੇ, ਕੋਈ ਮੇਰੇ ਗ੍ਰੈਂਡਫਾਦਰ ਦੀ ਏਜ ਦੇ ਹੋਣਗੇ, ਕੋਈ ਮੇਰੇ ਨਾਲ ਦੇ ਹੋਣਗੇ, ਕੋਈ ਮੇਰੇ ਤੋਂ ਥੋੜ੍ਹੇ ਜਿਹੇ ਜਿਹੜੇ ਨੇ ਉਹ ਵੱਡੇ ਹੋਣਗੇ, ਕੋਈ ਮੇਰੀ ਏਜ ਦੇ ਹੋਣਗੇ। ਲੇਕਿਨ ਮੈਂ ਤੁਹਾਡਾ ਜਿਹੜਾ ਅੱਜ ਧਿਆਨ ਲੈ ਕੇ ਜਾਣਾ ਚਾਹੁੰਦਾ, ਉਹ ਉਸ ਜਗ੍ਹਾ ਲੈ ਕੇ ਜਾਣਾ ਕਿ ਜਦ ਸਾਡੇ ਬਜ਼ੁਰਗ ਸਾਨੂੰ ਕਹਿੰਦੇ ਸੀਗੇ, ਅਸੀਂ ਤਾਂ ਸਵੇਰੇ ਉੱਠ ਕੇ ਕਸਰਤ ਕਰਕੇ ਵਧੀਆ ਘਰ ਤੋਂ ਨਿਕਲਦੇ ਸੀਗੇ ਕਿ ਅੱਜ ਅਸੀਂ ਆਪਣੇ ਘਰ ਦਾ ਨਾਂ ਰੋਸ਼ਨ ਕਰਨਾ, ਆਪਣਾ ਨਾਂ ਰੋਸ਼ਨ ਕਰਨਾ, ਸ਼ਰਮ ਹੁੰਦੀ ਸੀਗੀ। ਸ਼ਰਮ ਇਸ ਕਰਕੇ ਹੁੰਦੀ ਸੀਗੀ ਕਿ ਮੇਰੇ ਸੂਬੇ ਦਾ ਨਾਂ ਨਾ ਖਰਾਬ ਹੋਏ, ਪੰਜਾਬ ਦਾ ਨਾਮ, ਮੇਰੇ ਘਰ ਦਾ ਨਾਂ ਨਾ ਖਰਾਬ ਹੋਏ, ਮੇਰੇ ਮਾਪਿਓ ਦਾ ਨਾਂ ਨਾ ਖਰਾਬ ਹੋਏ ਔਰ ਮੇਰਾ ਨਾਂ ਨਾ ਖਰਾਬ ਹੋਏ। ਇੱਕ ਸ਼ਰਮ, ਇੱਕ ਉਹ ਕਹਿਣ ਦਾ ਭਾਵ ਹੈ ਕਿ ਅਸੀਂ ਆਪਣਾ ਸਰ ਜਿਹੜਾ ਝੁਕਾ ਨਹੀਂ ਸਕਦੇ ਸੀਗੇ। ਕਹਿਣ ਦਾ ਭਾਵ 1965 ਦੀ ਜੰਗ ਤੋਂ ਬਾਅਦ, 1971 ਦੀ ਜੰਗ ਤੋਂ ਬਾਅਦ ਭਾਰਤ ਨੇ ਕਾਫੀ ਸਾਰੇ ਸੰਤਾਪ ਜਿਹੜੇ ਨੇ ਉਹ ਹੰਡਾਏ ਨੇ, ਲੇਕਿਨ ਅਗਰ ਕਮੀਆਂ ਪਹੁੰਚੀਆਂ ਹਨ ਤਾਂ ਉਹ ਪੰਜਾਬ ਨੂੰ ਪਹੁੰਚੀਆਂ ਹਨ। ਔਰ ਸ਼ੁਰੂ ਤੋਂ ਮੁੜ ਤੋਂ ਨਜ਼ਰ ਸਿਆਸਤਦਾਨਾਂ ਦੀ, ਪੰਡਿਤ ਜਵਾਹਰ ਲਾਲ ਨਹਿਰੂ ਜਿਨ੍ਹਾਂ ਦੀ ਗੱਲ ਕਰ ਲਈਏ, ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਬਣਿਆ ਸੀਗਾ ਲਾਲ ਬਹਾਦੁਰ ਸ਼ਾਸਤਰੀ, ਮਤਲਬ ਮੈਂ ਉਸ ਸਮੇਂ ਦੀ ਗੱਲ ਕਰ ਰਿਹਾ ਜਦ ਬਟਵਾਰਾ ਹੋਇਆ ਸੀਗਾ, ਤਾਂ ਇਹ ਕੋਸ਼ਿਸ਼ ਸੀਗੀ ਕਿ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ
ਵਿੱਚ ਵੱਸਦੇ ਲੋਕਾਂ ਨੂੰ ਅਸੀਂ ਦੋ ਮੁਲਕਾਂ ਦੇ ਵਿੱਚ ਡਿਵਾਈਡ ਕਰ ਦੇਣਾ, ਕਿਉਂਕਿ ਇਹ ਵਿਰਾਸਤ, ਸੱਚਾਈ, ਹਿੰਮਤ, ਹਾਰਡਵਰਕ, ਲਵ ਐਂਡ ਕਰੇਜ, ਰਿਸਪੈਕਟ ਟੂ ਐਵਰੀਵਨ, ਇਹ ਸਾਨੂੰ ਗਿਫਟਿਡ ਹੈ, ਅਸੀਂ ਬਲੈਸਡ ਹੈਗੇ ਹਾਂ। ਜੋ ਸੋਚਣ ਦਾ ਨਜ਼ਰੀਆ ਸਾਡਾ ਹੈ ਉਹ ਕਿਸੇ ਦਾ ਨਹੀਂ ਹੋ ਸਕਦਾ, ਅਸੀਂ ਮੰਨਦੇ ਹਾਂ ਇਸ ਗੱਲ ਨੂੰ। ਇੱਕ ਸਮਾਂ ਸੀ ਕਿ ਜਦ ਸਾਡੇ ਜਵਾਨ ਜਿਹੜੇ ਨੇ ਉਹ ਫੌਜ ਦੇ ਵਿੱਚ ਭਰਤੀ ਹੁੰਦੇ ਸੀਗੇ, ਔਰ ਅਗਰ ਕੋਈ ਸਭ ਤੋਂ ਉੱਚਾ ਔਰ ਕੋਈ ਸਭ ਤੋਂ ਉੱਚਾ ਕੱਦ ਰੱਖਦਾ ਸੀਗਾ ਤਾਂ ਉਹ ਪੰਜਾਬ ਔਰ ਪੰਜਾਬੀਅਤ ਔਰ ਸਿੱਖ ਕੌਮ ਰੱਖਦੀ ਸੀਗੀ। ਇਹ ਬਦਸਤੂਰ ਹਜੇ ਵੀ ਜਾਰੀ ਹੈ, ਲੇਕਿਨ ਕਮੀ ਹੋਈ ਹੈ ਕਿ ਹੁਣ ਫੌਜ ਦੇ ਵਿੱਚ ਸਾਡੇ ਪੰਜਾਬੀ ਜਵਾਨ ਜਿਹੜੇ ਸਾਡੇ ਨਵੇਂ ਪਨੀਰੀ ਹੈ, ਸਾਡਾ ਯੂਥ ਹੈ, ਉਹ ਨਹੀਂ ਹੁਣ ਫੌਜ ਦੇ ਵਿੱਚ ਭਰਤੀ ਹੋ ਰਿਹਾ। ਉਹਦੇ ਕਾਰਨ ਕੀ ਹੈਗੇ ਹੈ ਤੁਸੀਂ ਜਾਣਦੇ ਹੀ ਹੋ। ਲੇਕਿਨ ਕਿਹਾ ਜਾਂਦਾ ਕਿ ਨਸ਼ਾ ਬਹੁਤ ਹੋ ਗਿਆ ਪੰਜਾਬ ਦੇ ਵਿੱਚ, ਮਤਲਬ ਜਦ ਜਦ ਜਿਵੇਂ ਜਿਵੇਂ ਸਰਕਾਰਾਂ ਰਹੀਆਂ, 1980 ਤੋਂ ਲੈ ਕੇ 1990 ਦਾ ਇਤਿਹਾਸ ਤੁਸੀਂ ਪੜ੍ਹ ਲਓ ਪੰਜਾਬ ਦਾ, ਬਲੂ ਸਟਾਰ ਓਪਰੇਸ਼ਨ, ਨਸਲ ਖੁਸ਼ੀ, ਝੂਠੇ ਮੁਕਾਬਲੇ, ਮਤਲਬ ਕਈ ਜਿਹੜੇ ਇਸ਼ੂ ਸੀਗੇ ਉਹ ਅੱਜ ਤੱਕ ਚੱਲਦੇ ਆ ਰਹੇ ਹਨ, ਉਹਨਾਂ ਦਾ ਨਿਪਟਾਰਾ ਨਹੀਂ ਹੋਇਆ, ਉਹ ਅੱਜ ਵੀ ਭਗਦੇ ਮਸਲੇ ਬਣੇ ਹੋਏ ਹਨ। ਇੱਕ ਮੈਨੂੰ ਦੱਸ ਦਿਓ ਕਿ ਇੱਕ ਵੀ ਮਸਲਾ ਜਿਹੜਾ ਅੱਜ ਤੱਕ ਹੱਲ ਹੋਇਆ ਹੋਏ, ਇੱਕ ਵੀ ਮਸਲਾ ਹੱਲ ਹੋਇਆ ਹੋਏ। ਅੱਜ ਮੈਂ ਔਨ ਏਅਰ ਦਰਸ਼ਕਾਂ ਨੂੰ ਜਾਂ ਕਿਸੇ ਉਸ ਸਿਆਸਤਦਾਨ ਨੂੰ ਜੋ ਕਿ ਇਸ ਟਾਈਮ ਮੈਨੂੰ ਸੁਣ ਪਾ ਰਹੇ ਨੇ, ਉਹ ਮੈਨੂੰ ਕਹਿ ਦੇਣ ਕਿ ਇਹ ਮਸਲਾ ਹੱਲ ਹੋਇਆ, ਇੱਕ ਵੀ ਮਸਲਾ ਮੈਨੂੰ ਦੱਸ ਦਿਓ ਹੱਲ ਹੋਇਆ ਹੋਏ। ਅੱਜ ਪੰਜਾਬ ਨੂੰ ਅਗਰ ਨਾਮ ਲੈਂਦੇ ਹਾਂ ਤਾਂ ਤੁਸੀਂ ਜੋੜ ਦਿੰਦੇ ਹੋ ਨਸ਼ਿਆਂ ਦੇ ਨਾਲ ਕਿ ਪੰਜਾਬ ਦੇ ਵਿੱਚ ਨਸ਼ਾ ਹੈ, ਨਸ਼ਾ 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 ਨਸ਼ਾ, ਉੜਤਾ ਪੰਜਾਬ ਫਿਲਮ ਜਿਹੜੀ ਹੈ ਉਹ ਵੀ ਆ ਗਈ। ਪੰਜਾਬੀਅਤ ਦੀ ਗੱਲ ਹੁੰਦੀ ਹੈ ਤਾਂ ਨਸ਼ੇ ਦੀ ਗੱਲ ਆ ਜਾਂਦੀ ਆ, ਔਰ ਜਦ ਨਸ਼ੇ ਦੀ ਗੱਲ ਆਉਂਦੀ ਹੈ ਤਾਂ ਸਾਡਾ ਜਿਹੜਾ ਜ਼ਹਿਨ ਹੈ ਉਹ ਇਸ ਤਰੀਕੇ ਨਾਲ ਸਾਈਕੋਲੋਜੀਕਲੀ ਫਿੱਟ ਹੈਗਾ, ਸਾਡਾ ਜਿਹੜਾ ਮਨ, ਜ਼ਹਿਨ, ਸਾਡੀ ਆਤਮਾ ਉਹ ਪੰਜਾਬ ਦੇ ਵੱਲ ਚਲੀ ਜਾਂਦੀ ਹੈ। ਪਰ ਉਹਦਾ ਕੀ, ਪੰਜਾਬ ਔਰ ਪੰਜਾਬੀਅਤ ਦਾ ਘਾਣ ਜਿਹੜਾ ਇਹਨਾਂ ਮੁਲਕਾਂ ਦੇ ਵਿੱਚ ਹੋ ਰਿਹਾ ਹੈ, ਇੰਟਰਨੈਸ਼ਨਲ ਪੱਧਰ 'ਤੇ ਹੋ ਰਿਹਾ ਹੈ, ਇੱਥੇ ਜਿਸ ਤਰੀਕੇ ਨਾਲ ਨਵੀਂ ਪਨੀਰੀ ਨੂੰ, ਯੂਥ ਨੂੰ ਨਸ਼ੇ ਦੇ ਵਿੱਚ ਪਾਇਆ ਜਾ ਰਿਹਾ ਹੈ, ਜਿਹੜੀਆਂ ਇੱਥੇ ਪੰਜਾਬੀਆਂ ਦੀ, ਸਿੱਖਾਂ ਦੀ ਮੌਤਾਂ ਹੋ ਰਹੀਆਂ ਹਨ, ਉਹਦਾ ਕੀ। ਅੱਜ UK ਦੀ ਰਿਪੋਰਟ ਦੇਖ ਕੇ ਮੈਨੂੰ ਇੰਨਾ, ਸਵੇਰੇ ਜਦ ਮੈਂ ਇਹ ਰਿਪੋਰਟ ਪੜ੍ਹੀ ਤਾਂ ਇੰਨਾ ਮੇਰਾ ਮਨ ਖਰਾਬ ਹੋਇਆ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਫਾਹਾਂ ਲਾ ਕੇ ਮਰ ਰਹੇ ਨੇ, ਪੰਜਾਬ ਦੇ ਵਿੱਚ ਜਵਾਨੀ ਖਤਮ ਹੋ ਰਹੀ ਹੈ, ਲੇਕਿਨ ਆਪਣੇ ਘਰ ਦਾ ਕੀ ਜਿੱਥੇ ਅਸੀਂ ਆਪ ਵੱਸਦੇ ਹਾਂ। ਅੱਜ ਮੈਂ ਵਰਲਡ ਡਰੱਗ ਰਿਪੋਰਟ ਦੇਖ ਕੇ ਹੈਰਾਨ ਹਾਂ। ਵਰਲਡ ਡਰੱਗ ਰਿਪੋਰਟ ਕਹਿੰਦੀ ਹੈ 2017 ਤੋਂ ਬਾਅਦ ਇੰਟਰਨੈਸ਼ਨਲ ਪਲੈਟਫਾਰਮ ਦੇ ਉੱਤੇ ਜੇਕਰ ਮੈਂ ਗੱਲ ਕਰਾਂ, ਉਹਦੇ ਵਿੱਚ ਨੌਰਥ ਅਮੈਰੀਕਾ, UK, ਯੂਰੋਪ, ਆਸਟ੍ਰੇਲੀਆ, ਨਿਊਜ਼ੀਲੈਂਡ, ਅਜਿਹਾ ਜਿਹੜੇ ਮੁਲਕ ਨੇ, ਅਜਿਹੀਆਂ ਜਿਹੜੀਆਂ ਕੰਟਰੀਜ਼ ਨੇ, ਉਹ ਆਉਂਦੀਆਂ ਹਨ ਇੰਟਰਨੈਸ਼ਨਲ ਪਲੈਟਫਾਰਮ ਦੇ ਉੱਤੇ। ਅਸੀਂ ਇੰਡੀਆ ਨੂੰ, ਪੰਜਾਬ ਨੂੰ ਇੱਕ ਵਾਰੀ ਛੱਡ ਦਿੰਦੇ ਹਾਂ। ਅਗਰ ਇੱਥੇ ਅਸੀਂ ਪੰਜਾਬੀਆਂ ਦੀ ਪਰਸੈਂਟੇਜ ਕੱਢੀਏ ਨਾ, ਜਿਹੜੇ ਨਸ਼ੇ ਦੀ ਦੁਰਵਰਤੋਂ ਕਰਦੇ ਹਨ, ਨਸ਼ਿਆਂ ਦੀ ਦੁਰਵਰਤੋਂ ਇੰਤਜ਼ਾਮ ਕਿ ਨਸ਼ੇ ਲੈਂਦੇ ਹਨ, ਨਸ਼ੇ ਵੇਚਦੇ ਹਨ, ਪੈਡਲਰਸ ਦੇ ਵਿੱਚ ਨਾ ਘੱਟ ਆਉਂਦਾ, ਕੰਜ਼ਿਊਮਿੰਗ ਦੇ ਵਿੱਚ ਜ਼ਿਆਦਾ ਆਉਂਦਾ, 13%। 13% ਅੱਜ ਸਾਡਾ ਨੌਜਵਾਨ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਨਸ਼ੇ ਦਾ ਆਦੀ ਹੋ ਚੁੱਕਿਆ। ਅਸੀਂ ਆਪਣਾ ਘਰ ਤਾਂ ਪੱਕਾ ਕਰ ਨਹੀਂ ਪਾਏ, ਅਸੀਂ ਸੋਚਣ ਲੱਗ ਪੈਂਦੇ ਹਾਂ ਜਿੱਥੇ ਸਾਡੇ ਦਿਲ ਜੁੜੇ ਹੋਏ ਨੇ। ਮੈਨੂੰ ਪਤਾ ਕਿ ਸਾਡਾ ਜ਼ਹਿਨ ਉੱਥੇ ਚਲਾ ਜਾਂਦਾ, ਲੇਕਿਨ ਅੱਜ ਦਾ ਮੁੱਦਾ ਇਸੀ ਕਰਕੇ ਰੱਖਿਆ ਗਿਆ ਕਿ ਤੁਹਾਡਾ ਜ਼ਹਿਨ ਜਿਹੜਾ ਉਹ ਖੋਲਿਆ ਜਾਏ ਕਿ ਪਹਿਲਾਂ ਆਪਣਾ ਘਰ ਸੁਧਾਰ ਲਈਏ, ਆਪਣਾ ਘਰ ਪੱਕਾ ਰੱਖੀਏ, ਚੋਰ ਕਿਸੇ ਨੂੰ ਕਹੀਏ ਨਾ। ਇਹ ਵੀਡੀਓ ਤੁਸੀਂ ਇੱਕ ਵਾਰੀ ਦੇਖੋ ਇਸ ਮੁੰਡੇ ਦੀ, ਲੰਡਨ ਸ਼ਹਿਰ ਦੀ ਹੈ, ਸਿੱਖ ਮੁੰਡਾ ਹੈ, ਦੇਖ ਕੇ ਹੈਰਾਨ ਹੋ ਜਾਓਗੇ ਕਿ ਕਿਸ ਤਰੀਕੇ ਦਾ ਹਾਲਾਤ ਜਿਹੜੇ ਨੇ ਇਹ ਬਣੇ ਹੋਏ ਨੇ। ਆ ਵੇਖੋ। ਹਾਂਜੀ, ਕੀ ਨਾਮ ਵੀਰ ਆਪਣਾ? ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ? ਹੋ ਗਏ ਵੀਰੇ 11 ਸਾਲ। ਅਤੇ ਹੁਣ ਕੀ ਇੱਥੇ ਪੱਕਾ ਤੂੰ ਕਿੱਦਾਂ? ਹਾਂਜੀ ਵੀਰ ਜੀ, 3 ਸਾਲ ਹੋ ਗਏ ਨੇ। ਅਤੇ ਹੁਣ ਕੀ ਚੱਲ ਰਿਹਾ ਅੱਜ ਕੱਲ੍ਹ? ਚੱਲ ਰਿਹਾ ਕਿ ਭਾਅ ਜੀ ਨਸ਼ੇ ਦੇ ਉੱਤੇ ਲੱਗ ਗਏ ਸੀਗੇ ਗਲਤ, ਅਤੇ ਲੋਕ ਐਡਵਾਂਟੇਜ ਲੈਂਦੇ ਨੇ, ਬਿਲਡਰ ਨੇ ਕਿਸੇ ਦੇ ਨਾਲ ਕੰਮ 'ਤੇ ਜਾਈਦਾ, 20-30 ਪੌਂਡ ਸ਼ਾਮ ਨੂੰ ਫੜਾ ਦਿੰਦੇ ਨੇ, ਨਸ਼ਾ ਪਾਣੀ ਕਰ ਲਓ, ਆਹ ਕਰ ਲਓ, ਬਾਕੀ ਪੈਸੇ ਥੱਲੇ ਰੱਖ ਲੈਂਦੇ ਨੇ। ਕਿਹੜਾ ਕੰਮ ਕਿਹੜੇ ਕਿਹੜੇ ਜਾਣਦਾ ਤੂੰ? ਕੰਮ ਭਾਅ ਜੀ ਸਾਰੇ ਜਾਣਦੇ, ਪਲੰਬਿੰਗ ਦਾ ਕੰਮ ਕੀਤਾ, ਸਕੀਮਿੰਗ ਦਾ ਕੰਮ ਕੀਤਾ, ਸਕੀਮਿੰਗ ਦਾ ਕੰਮ ਪ੍ਰੋਪਰ ਸਾਰਾ ਕਰਵਾਇਆ ਮੇਰੇ ਕੋਲ, 1 ਵੀਕ ਸਾਰੀ ਸਕੀਮ ਦੀ ਜੋਬ ਕਰਵਾਈ ਬੰਦੇ ਨੇ, 90 ਪੌਂਡ ਦਿਹਾੜੀ ਕਰਕੇ ਲੈ ਗਿਆ, ਸ਼ਾਮ ਨੂੰ ਦਿੰਦਾ ਰਿਹਾ 30-30, 40-40 ਪੌਂਡ, 50-40 ਥੱਲੇ ਰੱਖ ਲੈਂਦਾ ਰਿਹਾ, ਵੀਕ ਬਾਅਦ ਕੋਈ ਪੈਸਾ ਨਹੀਂ ਦਿੱਤਾ, ਸਾਰੇ ਪੈਸੇ ਥੱਲੇ ਰੱਖੇ ਸੀ, ਕਹਿੰਦਾ ਸੀ ਮੈਂ ਤੈਨੂੰ ਹੁਣ ਅਗਾਂਹ ਫੋਨ ਕਰੂੰਗਾ, ਸਾਰੇ ਪੈਸੇ ਥੱਲੇ ਰੱਖ ਗਿਆ, ਨਾ ਉਹਨੇ ਫੋਨ ਕੀਤਾ ਅਤੇ ਨਾ ਉਹਨੇ ਬਾਅਦ ਦੇ ਵਿੱਚ ਪੈਸੇ ਦਿੱਤੇ। ਅਤੇ ਫਿਰ ਤੂੰ ਦੁਬਾਰਾ ਉਹਦੇ ਤੋਂ ਕਦੇ ਮੰਗੇ ਨਹੀਂ ਪੈਸੇ? ਵੀ ਮੈਂ ਰੋਜ਼ ਫੋਨ ਕਰੀਦਾ, ਪੈਸੇ ਨਾ ਉਹਦੇ ਪੈਸੇ ਦਿੰਦਾ ਅਤੇ ਨਾ ਉਹ ਫੋਨ ਚੱਕਦਾ, ਨਾ ਕੋਈ ਗੱਲ ਕਰਦਾ। ਅਤੇ ਫਿਰ ਨਸ਼ਾ ਕਿਹੜਾ ਕਿਹੜਾ ਕਰਦਾ ਨਸ਼ਾ? ਨਸ਼ਾ ਭਾਅ ਜੀ ਹੈਰੋਇਨ, ਇੱਥੇ ਆਣ ਕੇ ਲੱਗੇ ਹਾਂ ਮੁੰਡਿਆਂ ਦੀਆਂ ਢਾਣੀਆਂ ਦੇ ਵਿੱਚ, ਇੱਥੇ ਬੈਠੇ ਜਿਹੜੇ ਘਰੇ ਕੰਮ 'ਤੇ ਰੈਂਟ 'ਤੇ ਰਹਿੰਦੇ ਸੀ, ਚੰਗੇ ਭਲੇ ਕੰਮਾਂ 'ਤੇ ਲੱਗੇ ਸੀ, ਉਹ ਇੱਕ ਬੰਦਾ ਮਾੜਾ ਸੀ, ਉਹਨੇ 1 ਦਿਨ ਲਾਇਆ, 2 ਦਿਨ ਲਾਇਆ, ਉਹ ਸਾਨੂੰ ਵੀ ਨਾਲ ਲਾ ਲਿਆ ਵੀ ਇਹਨਾਂ ਤੋਂ ਪੀਵਾਂਗੇ ਕਰਾਂਗੇ, ਜਾਣੀ 11 ਦੋਸਤਾਂ ਨੇ ਡੰਡ ਲਾ ਤੀ ਅਤੇ ਮਜਬੂਰੀ 'ਚ ਫਸ ਗਏ ਹਾਂ ਹੁਣ। ਨਾ ਮੈਂ ਉਹਨਾਂ ਜਮਾਤਾਂ ਨੂੰ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਜਿਹੜੀ ਜਮਾਤਾਂ ਇਸ ਮੁਤਲਕ ਸੋਚਦੀਆਂ ਹਨ, ਜਿਨ੍ਹਾਂ ਨੂੰ ਪਤਾ ਹੈ ਕਿ ਆਹ ਹੋ ਰਿਹਾ ਔਰ ਬੱਚਿਆਂ ਨੂੰ ਗੁਰਮਤਿ ਔਰ ਗੁਰਮਤਿ ਸੰਗੀਤ ਦੇ ਨਾਲ ਜੋੜਿਆ ਜਾ ਰਿਹਾ। ਮੈਂ ਸਾਰਿਆਂ ਨੂੰ ਨਹੀਂ ਇਹਦੇ ਵਿੱਚ ਇਨਵੋਲਵ ਕਰਾਂਗਾ, ਪੰਜਾਬੀ ਯੂਥ ਨੂੰ, ਲੇਕਿਨ ਕਈ ਬੱਚੇ ਅਜਿਹੇ ਵੀ ਹਨ ਜੋ ਕਿ ਸਾਡਾ ਨਾਂ ਵੀ ਰੋਸ਼ਨ ਕਰ ਰਹੇ ਹਨ ਔਰ ਸਾਨੂੰ ਜਿਹੜਾ ਮਾਣ ਹੈਗਾ ਉਹਨਾਂ ਦੇ ਉੱਤੇ। ਕਾਰਨ ਇੱਥੇ 2 ਤਰਕ ਮੈਂ ਦੇਣਾ ਚਾਹੁੰਦਾ। ਤਰਕ ਇੱਕ ਤਾਂ ਇਹ ਹੈਗਾ ਕਿ ਜੀ ਜਿਹੜੇ ਵੀਡੀਓਜ਼ ਵਾਇਰਲ ਹੁੰਦੀਆਂ ਹਨ, ਪਹਿਲਾਂ ਤਾਂ ਮੈਂ ਉਹਨਾਂ ਸਾਰੇ ਵਿਊਅਰਸ ਨੂੰ ਅੱਜ ਜਸਟ ਬ੍ਰੋਡਕਾਸਟਿੰਗ ਦੇ ਜ਼ਰੀਏ, ਅੱਜ ਦੇ ਮੁੱਦੇ ਦੇ ਜ਼ਰੀਏ ਰਿਕੁਐਸਟ ਕਰਦਾ ਕਿ ਤੁਸੀਂ ਉਹ ਵੀਡੀਓਜ਼ ਨੂੰ, ਕੋਈ ਤੁਹਾਨੂੰ ਅਗਰ ਸਮੋਕ ਕਰਦਾ ਹੋਇਆ, ਡਰੱਗ ਲੈਂਦਾ ਹੋਇਆ ਜਾਂ ਫਿਰ ਕੁਝ ਅਜਿਹੀ ਗੱਲ ਕੰਜ਼ਿਊਮ ਕਰਦਾ ਹੋਇਆ, ਚਾਹੇ ਉਹ ਐਲਕੋਹਲ ਹੋਏ, ਜੋ ਵੀ ਹੋਏ, ਅਗਰ ਤੁਹਾਨੂੰ ਮਿਲਦਾ ਤਾਂ ਉਹ ਵੀਡੀਓ ਨੂੰ ਤੁਸੀਂ ਨਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਕਰੋ। ਪਹਿਲਾਂ ਹੀ ਇੰਨੀ ਸਾਰੀ ਤਾਕਤਾਂ ਸਿੱਖੀ ਨੂੰ ਖਤਮ ਕਰਨ ਦੇ ਵਿੱਚ ਲੱਗੀਆਂ ਹੋਈਆਂ ਹਨ, ਇਹਦਾ ਘਾਣ ਕਰਨ 'ਚ ਲੱਗੀਆਂ ਹੋਈਆਂ ਹਨ, ਅਸੀਂ ਆਪਣੀ ਬਦਨਾਮੀ ਖੁਦ ਆਪ ਕਰਦੇ ਹਾਂ। ਹਾਂ, ਅਗਰ ਤੁਹਾਡੇ ਸੈਂਟੀਮੈਂਟਸ ਹਰਟ ਹੁੰਦੇ ਹਨ ਕਿਸੇ ਨੂੰ ਵੇਖ ਕੇ, ਤਾਂ ਤੁਸੀਂ ਧੱਕੇ ਨਾਲ ਕਿਸੇ ਨੂੰ ਮਾਰ ਕੁਟਾਈ ਕਰਕੇ ਨਹੀਂ ਉਹਨੂੰ ਛੁਡਵਾ ਸਕਦੇ। ਇਹਦੇ ਲਈ ਬਹੁਤ ਜ਼ਿਆਦਾ ਸਾਈਕੋਲੋਜੀਕਲੀ ਪਿਆਰ ਦੀ ਜ਼ਰੂਰਤ ਹੈਗੀ, ਲਵ ਐਂਡ ਕਰੇਜ ਦੀ ਜ਼ਰੂਰਤ ਹੈਗੀ ਹੈ। ਔਰ ਮੈਂ ਉਹਨਾਂ ਦੀ ਵੀ ਰਿਕੁਐਸਟ ਕਰਦਾ ਕਿ ਜਿਹੜੇ ਜਥੇਦਾਰ, ਜਿਹੜੇ ਬਾਣੀ ਅਤੇ ਬਾਣੇ ਦੇ ਨਾਲ ਜੁੜੇ ਹੋਏ ਹਨ, ਅਗਰ ਉਹ ਵੀ ਤੁਹਾਨੂੰ ਕਿੱਥੇ ਮਿਲ ਜਾਂਦੇ ਹਨ ਠੇਕੇ ਦੇ ਵਿੱਚ ਜਾਂ ਫਿਰ ਦੁਰਵਰਤੋਂ ਕਰਦੇ ਹੋਏ ਨਸ਼ੇ ਦੀ ਤੁਹਾਨੂੰ ਮਿਲ ਜਾਂਦੇ ਹਨ, ਤਾਂ ਅਸੀਂ ਜ਼ਰੂਰ ਅਵੋਇਡ ਕਰੀਏ, ਵੀਡੀਓ ਨੂੰ ਪਾ ਕੇ ਨਾ ਬਣਾਈਏ, ਨਾ ਸੋਸ਼ਲ ਮੀਡੀਆ 'ਤੇ ਇਹਦਾ ਪ੍ਰਚਾਰ ਕਰੀਏ, ਕਿਉਂਕਿ ਇਹ ਪ੍ਰਚਾਰ ਸਾਡਾ ਹੀ ਨੈਗੇਟਿਵ ਸਾਨੂੰ ਲੈ ਆਉਂਦਾ। ਵੀਡੀਓਜ਼ ਕਾਫੀ ਸਾਰੀ ਸੋਸ਼ਲ ਮੀਡੀਆ ਦੇ ਉੱਤੇ ਹਨ, ਯੂਟਿਊਬ ਦੇ ਉੱਤੇ ਹਨ, ਲੇਕਿਨ ਮੈਂ ਨਹੀਂ ਦਿਖਾਉਣਾ ਚਾਹੁੰਦਾ ਔਰ ਮੈਂ ਨਹੀਂ ਚਾਹੁੰਦਾ ਕਿ ਇਹ ਵੀਡੀਓਜ਼ ਜਿਹੜੀਆਂ ਹਨ ਇਹ ਅਸੀਂ ਦਿਖਾਈਏ ਤੁਹਾਨੂੰ, ਬਿਕੋਜ਼ ਐਂਡ ਆਫ ਦਾ ਡੇ ਇਹ ਜਿਹੜਾ ਪ੍ਰਚਾਰ ਹੋ ਰਿਹਾ, ਇਹ ਨੈਗੇਟਿਵ ਪ੍ਰਚਾਰ ਹੋ ਰਿਹਾ। ਮੁੱਦਾ ਜਿਹੜਾ ਅਸੀਂ ਰੱਖਿਆ ਹੋਇਆ ਜਿਮੀ, ਆਈ ਵੁੱਡ ਲਾਈਕ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ ਜਿਹੜੇ ਅੱਜ ਅਸੀਂ ਸਵਾਲ ਰੱਖੇ ਹੋਏ ਨੇ, ਕਿ ਅੱਜ ਅਸੀਂ ਪੁੱਛ ਰਹੇ ਹਾਂ ਜੀ ਯੂਕੇ ਐਂਡ ਯੂਰੋਪ ਦੇ ਵਿੱਚ ਕਿਹੜੇ ਕਿਹੜੀ ਗੱਲਾਂ ਦੀ ਲੋੜ ਹੈਗੀ ਹੈ ਕਿ ਅਸੀਂ ਇੱਥੇ ਨਸ਼ੇ ਦੀ ਦੁਰਵਰਤੋਂ ਨੂੰ ਰੋਕ ਸਕਦੇ ਹਾਂ। ਅਤੇ ਜਿਹੜੇ ਸਵਾਲ ਹੋਰ ਪੁੱਛੇ ਜਾ ਰਹੇ ਨੇ ਉਹ ਅੱਜ ਇਹ ਹੈਗਾ ਕਿ ਜੀ ਪੰਜਾਬ ਨੂੰ ਦੁਨੀਆ ਭਰ ਵਿੱਚ ਨਸ਼ਿਆਂ ਦਾ ਰਾਜ ਕਿਹਾ ਜਾਂਦਾ, ਇਹ ਤੁਹਾਨੂੰ ਲੱਗਦਾ ਕਿ ਸਹੀ ਹੈ ਜਾਂ ਗਲਤ? ਕੀ ਯੂਕੇ ਅਤੇ ਯੂਰੋਪ ਵਿੱਚ ਨਸ਼ਿਆਂ ਕਾਰਨ ਨੌਜਵਾਨਾਂ ਦੀ ਜਿਹੜੇ ਮੌਤ ਹੋ ਰਹੀ ਹੈ, ਨੌਜਵਾਨਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਉਹਨੂੰ ਕੌਣ ਵੇਖ ਰਿਹਾ? ਕੀ ਪੰਜਾਬ ਹੀ ਇੱਕੋ ਇੱਕ ਦੋਸ਼ੀ ਨਸ਼ਿਆਂ ਦਾ ਰਾਜ ਹੈ? ਬਾਕੀ ਵਿਕਸਿਤ ਦੇਸ਼ਾਂ ਅਤੇ ਵੱਡੇ ਸ਼ਹਿਰਾਂ ਬਾਰੇ ਕੀ ਤੁਹਾਡੇ ਵਿਚਾਰ ਨੇ? ਕੀ ਇਹ ਪੂਰੀ ਤਰ੍ਹਾਂ ਨਸ਼ਾ ਮੁਕਤ ਹਨ? ਇੰਨੇ ਜ਼ਿਆਦਾ ਗਿਣਤੀ ਵਿੱਚ ਸਿੱਖਾਂ ਅਤੇ ਪੰਜਾਬੀਆਂ ਵੱਲੋਂ ਪਦਾਰਥਾਂ ਦਾ ਪ੍ਰਯੋਗ ਕਿਉਂ ਕੀਤਾ ਜਾਂਦਾ ਹੈ? ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਅਪਰਾਧਾਂ ਵਿੱਚ ਮੌਤ ਦੀ ਸਜ਼ਾ 30 ਤੋਂ ਵੱਧ ਦੇਸ਼ਾਂ ਦੁਆਰਾ ਵਰਤੀ ਜਾਂਦੀ ਹੈ, ਔਰ ਪੰਜਾਬ ਸਰਕਾਰ ਵੀ ਨਸ਼ਾ ਤਸਕਰਾਂ ਲਈ ਮੌਤ ਦੀ ਸਜ਼ਾ ਬਾਰੇ ਵਿਚਾਰ ਕਰ ਰਹੀ ਹੈ? ਅਤੇ ਜਿਹੜੀ ਹੈ ਪ੍ਰੋਬਲਮ ਹੈਗੀ ਹੈ, ਸਿਰਫ ਇਹ ਪੰਜਾਬ ਤੱਕ ਹੀ ਸੀਮਿਤ ਨਹੀਂ ਹੈਗੀ। ਤੁਹਾਨੂੰ ਕੀ ਲੱਗਦਾ ਕਿ ਅੱਜ ਸਾਡਾ ਜਿਹੜਾ ਯੂਥ ਹੈ, ਅਗਰ ਉਹ ਨਸ਼ੇ ਤੋਂ ਹਟ ਕੇ, ਅੱਜ ਸਾਡਾ ਯੂਥ ਪੋਲੀਟਿਕਸ ਦੇ ਵਿੱਚ ਕਿਉਂ ਨਹੀਂ ਹੈਗਾ? ਅੱਜ ਸਾਨੂੰ ਪੱਗਾਂ ਕਿਉਂ ਨਹੀਂ ਦਿਖਾਈ ਦਿੰਦੀਆਂ ਪਾਰਲੀਮੈਂਟ ਦੇ ਵਿੱਚ ਜਾਂ ਫਿਰ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ? ਕੀ ਤੁਹਾਨੂੰ ਕਾਰਨ ਲੱਗਦੇ ਹਨ? ਕਰਾਂਗੇ ਇਹਨਾਂ ਦੇ ਉੱਤੇ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਇਸ ਬ੍ਰੇਕ ਤੋਂ ਉਸ ਪਾਰ।